ਆਰਟੂ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ। ਦੋਸਤੋ, ਅੱਜ ਅਸੀਂ ਭਾਰਤੀ ਸੈਨਾ ਬਾਰੇ ਗੱਲ ਕਰਨ ਜਾ ਰਹੇ ਹਾਂ ਤੇ ਭਾਰਤ ਕਿਵੇਂ ਮਹਾਂਸ਼ਕਤੀ ਬਣਦਾ ਜਾ ਰਿਹਾ ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਭਾਰਤੀ ਸੈਨਾ ਪੂਰਬੀ ਲਦਾਖ ਦੇ ਵਿੱਚ ਪੈਂਗੋਂਗ ਤਸੋ ਤੇ ਨੇੜਿਓਂ ਨਜ਼ਰ ਰੱਖਣ ਲਈ ਆਧੁਨਿਕ ਨਿਗਰਾਨੀ ਉਪਕਰਨਾਂ ਤੇ ਹੋਰ ਉਪਕਰਨਾਂ ਨਾਲ ਲੈਸ ਹੋ ਰਹੀ ਹੈ। ਆਪਣੇ ਨਵੇਂ ਜਹਾਜ਼ ਲੋਡਿੰਗ ਕਰਾਫਟ ਅਸਾਲਟ LCA ਨੂੰ ਤੈਨਾਤ ਕਰ ਰਹੀ ਹੈ। 13,900 ਫੁੱਟ ਦੀ ਉਚਾਈ ਤੇ ਸਥਿਤ 134 ਕਿਲੋਮੀਟਰ ਲੰਬੀ ਝੀਲ ਨੂੰ ਰਣਨੀਤਿਕ ਤੌਰ ਦੇ ਉੱਤੇ ਮਹੱਤਵਪੂਰਨ ਮੰਨਿਆ ਜਾਂਦਾ ਹੈ ਤੇ ਤੁਹਾਨੂੰ ਪਹਿਲਾਂ ਵੀ ਪਤਾ ਹੈ ਕਿ ਪੈਂਗੋਂਗ ਤੇ ਪਹਿਲਾਂ ਵੀ ਚੀਨ ਦੇ ਨਾਲ ਲਗਾਤਾਰ ਕਸ਼ਮਕਸ਼ ਚੱਲ ਰਹੀ ਹੈ। ਇਸ ਝੀਲ ਦੇ ਦੋ ਤਿਹਾਈ ਹਿੱਸੇ ਦੇ ਉੱਤੇ ਚੀਨ ਕੰਟਰੋਲ ਕਰਦਾ ਹੈ ਤੇ ਉਸੇ ਦੇ ਉੱਤੇ ਨਜ਼ਰ ਰੱਖਣ ਲਈ ਪਿਛਲੇ ਸਾਲ ਫੌਜ ਨੇ ਆਪਣੇ ਮੌਜੂਦਾ ਜਹਾਜ਼ਾਂ ਦੇ ਬੇੜੇ ਨੂੰ ਮਜ਼ਬੂਤ ਕਰਨ ਲਈ 12 LCA ਕਿਸ਼ਤੀਆਂ ਦਾ ਆਦੇਸ਼ ਦਿੱਤਾ ਸੀ ਤੇ ਉਹ ਸੁਪਨਾ ਹੁਣ ਪੂਰਾ ਹੋਣ ਜਾ ਰਿਹਾ ਤੇ ਭਾਰਤ ਨੇ LCA ਕਿਸ਼ਤੀਆਂ ਜਿਹੜੀਆਂ ਨੇ ਉਹ ਡਿਪਿਊਟ ਕਰ ਦਿੱਤੀਆਂ। ਅਤੇ ਭਾਰਤੀ ਸੈਨਾ ਬਾਰੇ ਜਿਹੜੀ ਅਗਲੀ ਖਬਰ ਹੈ ਉਹ ਵੀ ਚੀਨ ਦੇ ਨਾਲ ਜੁੜੀ ਹੋਈ ਹੈ, ਨਾਲ ਪਾਕਿਸਤਾਨ ਨਾਲ ਜੁੜੀ ਹੋਈ ਹੈ। ਮਹਾਂਸ਼ਕਤੀ ਬਣ ਚੁੱਕਾ ਭਾਰਤ ਅੱਜ ਆਪਣੀ ਤਾਕਤ ਵਧਾਉਣ ਦੇ ਵਿੱਚ ਲੱਗਾ ਹੋਇਆ ਹੈ। ਭਾਰਤ ਬੇਹੱਦ ਘਾਤਕ ਹਥਿਆਰ ਬਣਾ ਕੇ ਆਪਣੇ ਦੁਸ਼ਮਣਾਂ ਨੂੰ ਮੂੰਹ ਤੋੜ ਜਵਾਬ ਦੇ ਰਿਹਾ। ਸਾਰੇ ਮੁਲਕਾਂ ਦੇ ਹੋਸ਼ ਉੱਡ ਚੁੱਕੇ ਨੇ, ਖਾਸ ਕਰਕੇ ਭਾਰਤ ਦੇ ਡਰ ਕਾਰਨ ਚੀਨ ਦਾ ਜੀਣਾ ਮਹਾਲ ਹੋਇਆ ਪਿਆ। ਇਸ ਨੂੰ ਆਪਣੀ ਬਰਬਾਦੀ ਸਾਫ਼ ਦਿਖਣ ਲੱਗ ਪਈ ਹੈ ਅਤੇ ਉਹਦੇ ਪੈਰਾਂ ਹੇਠੋਂ ਜ਼ਮੀਨ ਵੀ ਖਿਸਕ ਗਈ ਹੈ। ਹੁਣ ਅਸੀਂ ਗੱਲ ਕਰਨੀ ਆ ਕਿ ਇਹੋ ਜਿਹੀ ਕਿਹੜੀ ਗੱਲ ਹੋ ਗਈ, ਇਹੋ ਜਿਹਾ ਕਿਹੜਾ ਐਲਾਨ ਭਾਰਤ ਦੁਆਰਾ ਕਰ ਦਿੱਤਾ ਗਿਆ ਕਿ ਚੀਨ ਭਾਰਤ ਤੋਂ ਡਰ ਰਿਹਾ ਹੈ। ਦੋਸਤੋ, ਇਹ ਐਲਾਨ DRDO ਨੇ ਕੀਤਾ ਹੈ। ਭਾਰਤ ਨੇ ਦੁਨੀਆ ਦੀ ਸਭ ਤੋਂ ਘਾਤਕ ਮਿਜ਼ਾਈਲਾਂ ਵਿੱਚੋਂ ਇੱਕ ਬ੍ਰਹਮੋਸ ਮਿਜ਼ਾਈਲ ਜਿਹੜੀ ਹੈ ਉਹਨੂੰ ਅਪਡੇਟ ਕਰਨ ਦਾ ਫੈਸਲਾ ਲੈ ਲਿਆ। ਨਵਾਂ ਸੰਸਕਰਨ ਜੋ ਹੈ ਉਹ ਮੌਜੂਦਾ ਬ੍ਰਹਮੋਸ ਮਿਜ਼ਾਈਲ ਤੋਂ ਕਿਤੇ ਜ਼ਿਆਦਾ ਘਾਤਕ ਹੋਵੇਗਾ ਅਤੇ ਦੁਨੀਆ ਦਾ ਕੋਈ ਵੀ ਇਹ ਡਿਫੈਂਸ ਸਿਸਟਮ ਇਸ ਮਿਜ਼ਾਈਲ ਨੂੰ ਰੋਕ ਨਹੀਂ ਸਕਦਾ। ਅਤੇ ਜਿਹੜੀ ਪਹਿਲੀ ਸਾਡੀ ਬ੍ਰਹਮੋਸ ਮਿਜ਼ਾਈਲ ਹੈ ਉਹ ਵੀ ਸੁਪਰਸੋਨਿਕ ਮਿਜ਼ਾਈਲ ਹੈ ਅਤੇ ਉਹਦੀ ਗਤੀ ਵੀ ਬਹੁਤ ਘਾਤਕ ਹੈ। ਭਾਰਤੀ ਬ੍ਰਹਮੋਸ ਮਿਜ਼ਾਈਲ ਦੀ ਗੱਲ ਕਰੀਏ ਤਾਂ ਉਹ ਇੰਨੀ ਤਾਕਤਵਰ ਹੈ ਕਿ ਦੁਨੀਆ ਦੇ ਸਾਰੇ ਦੇਸ਼ ਇਸ ਨੂੰ ਖਰੀਦਣਾ ਚਾਹੁੰਦੇ ਨੇ ਅਤੇ ਭਾਰਤ ਨੇ ਹਾਲ ਹੀ ਵਿੱਚ ਬਹੁਤ ਸਾਰੇ ਦੇਸ਼ਾਂ ਨਾਲ ਸਮਝੌਤੇ ਵੀ ਕੀਤੇ ਨੇ। ਹੁਣ ਗੱਲ ਕਰਨੇ ਆ ਕਿ ਚੀਨ ਦੇ ਲਈ ਜਿਹੜੀ ਬੁਰੀ ਖਬਰ ਆਈ ਹੈ ਉਹ ਇਹ ਹੈ ਕਿ ਬ੍ਰਹਮੋਸ ਮਿਜ਼ਾਈਲ ਹੁਣ ਬ੍ਰਹਮੋਸ 2 ਦੇ ਵਿੱਚ ਬਦਲਣ ਜਾ ਰਹੀ ਹੈ ਅਤੇ ਹੋਰ ਵੀ ਆਧੁਨਿਕ ਬਣਨ ਜਾ ਰਹੀ ਹੈ, ਜਿਸ ਦੇ ਲਈ ਭਾਰਤ ਬੜਾ ਤੇਜ਼ੀ ਨਾਲ ਕੰਮ ਕਰ ਰਿਹਾ ਹੈ। ਤੁਸੀਂ ਪਿੱਛੇ ਸੁਣਿਆ ਹੋਵੇਗਾ ਕਿ ਭਾਰਤ ਦੀ ਘਾਤਕ ਬ੍ਰਹਮੋਸ ਸੁਪਰਸੋਨਿਕ ਕਰੂਜ਼ ਮਿਜ਼ਾਈਲ ਗਲਤੀ ਨਾਲ ਪਾਕਿਸਤਾਨ ਦੇ ਵਿੱਚ ਡਿੱਗ ਪਈ ਸੀ ਅਤੇ ਪਾਕਿਸਤਾਨ ਚੀਨ ਦੇ ਸਭ ਤੋਂ ਆਧੁਨਿਕ ਏਅਰ ਡਿਫੈਂਸ ਸਿਸਟਮ ਦੀ ਵਰਤੋਂ ਕਰਦਾ ਹੈ, ਪਰ ਬ੍ਰਹਮੋਸ ਸੁਪਰਸੋਨਿਕ ਸਪੀਡ ਦੇ ਸਾਹਮਣੇ ਚੀਨ ਦਾ ਇਹ ਏਅਰ ਡਿਫੈਂਸ ਸਿਸਟਮ ਬੇਕਾਰ ਸਾਬਤ ਹੋਇਆ ਸੀ, ਜਿਸ ਕਰਕੇ ਚੀਨ ਦਾ ਬੁਰਾ ਹਾਲ ਹੋ ਗਿਆ ਅਤੇ ਜਿੰਪਿੰਗ ਦੀਆਂ ਰਾਤਾਂ ਦੀ ਨੀਂਦ ਉੱਡ ਗਈ ਸੀ। ਅਤੇ ਹੁਣ ਦੱਸਿਆ ਜਾ ਰਿਹਾ ਕਿ ਚੀਨ ਨੇ ਹੁਣ ਭਾਰਤ ਦੀ ਸਰਹੱਦ ਦੇ ਨੇੜੇ ਰੂਸ ਤੋਂ ਮਿਲੀ 400 ਮਿਜ਼ਾਈਲ ਰੱਖਿਆ ਪ੍ਰਣਾਲੀ ਤੈਨਾਤ ਕੀਤੀ ਹੈ। ਹੁਣ ਉਹਨੂੰ ਆਪਣੇ ਹਥਿਆਰਾਂ 'ਤੇ ਵੀ ਭਰੋਸਾ ਨਹੀਂ ਰਿਹਾ, ਪਰ ਨਾਲ ਹੀ ਭਾਰਤ ਨੇ ਅਜਿਹਾ ਕੁਝ ਕੀਤਾ ਕਿ ਚੀਨ ਦੇ ਹੋਸ਼ ਉੱਡ ਗਏ ਨੇ। ਦਰਅਸਲ DRDO ਨੇ ਬ੍ਰਹਮੋਸ ਸੁਪਰਸੋਨਿਕ ਕਰੂਜ਼ ਮਿਜ਼ਾਈਲ ਨੂੰ
ਹਾਈਪਰਸੋਨਿਕ ਮਿਜ਼ਾਈਲ ਬਣਾਉਣ ਦਾ ਫੈਸਲਾ ਲਿਆ ਤੇ ਇਹਦੇ ਤੇ ਕੰਮ ਸ਼ੁਰੂ ਵੀ ਹੋ ਚੁੱਕਾ। ਇਹ ਮਿਜ਼ਾਈਲ 2000 ਕਿਲੋਮੀਟਰ ਦੀ ਰਫ਼ਤਾਰ ਨਾਲ ਦੁਸ਼ਮਣ ਤੇ ਹਮਲਾ ਕਰੇਗੀ ਤੇ ਇਹਦੇ ਵਿੱਚ ਜੈਟ ਇੰਜਨ ਲੱਗੇਗਾ। ਇਸ ਦੀ ਸਮਰੱਥਾ 600 ਕਿਲੋਮੀਟਰ ਤੋਂ ਲੈ ਕੇ 1000 ਕਿਲੋਮੀਟਰ ਤੱਕ ਹੋਵੇਗੀ, ਯਾਨੀ ਕਿ ਪੂਰਾ ਪਾਕਿਸਤਾਨ ਬਰਮੋਸ 2 ਦੀ ਜਦ ਵਿੱਚ ਹੋਵੇਗਾ। ਹੁਣ ਬਰਮੋਸ ਦੀ ਗਤੀ ਆਵਾਜ਼ ਦੀ ਗਤੀ ਨਾਲੋਂ 7 ਗੁਣਾ ਤੇਜ਼ ਹੋਵੇਗੀ। ਜ਼ਮੀਨ ਅਤੇ ਅਸਮਾਨ ਤੋਂ ਹਮਲਾ ਕਰਨ ਦੇ ਵਿੱਚ ਇਹ ਸਮਰੱਥ ਹੋਵੇਗੀ। ਇਸ ਮਿਜ਼ਾਈਲ ਦਾ ਕੋਈ ਵੀ ਦੇਸ਼ ਮੁਕਾਬਲਾ ਨਹੀਂ ਕਰ ਸਕਦਾ। ਇਹ ਮਿਜ਼ਾਈਲ 1.6 ਕਿਲੋਮੀਟਰ ਦੀ ਦੂਰੀ 1 ਸੈਕਿੰਡ ਦੇ ਵਿੱਚ ਤੈਅ ਕਰੇਗੀ, ਯਾਨੀ ਕਿ 1 ਘੰਟੇ ਦੇ ਵਿੱਚ 9,961 ਕਿਲੋਮੀਟਰ ਦੀ ਦੂਰੀ ਇਹ ਤੈਅ ਕਰ ਸਕਦੀ ਹੈ। ਮਿਜ਼ਾਈਲਾਂ ਦੇ ਮਾਮਲੇ ਦੇ ਵਿੱਚ ਹਾਈਪਰਸੋਨਿਕ ਸਪੀਡ ਸਭ ਤੋਂ ਤੇਜ਼ ਮੰਨੀ ਜਾਂਦੀ ਹੈ। ਇਸ ਸਪੀਡ ਦੀਆਂ ਮਿਜ਼ਾਈਲਾਂ ਨੂੰ ਟਰੈਕ ਕਰਨਾ ਅਤੇ ਹੇਠਾਂ ਸੁੱਟਣਾ ਬੜਾ ਮੁਸ਼ਕਲ ਹੁੰਦਾ ਹੈ ਅਤੇ ਇਹੋ ਹੀ ਚੀਜ਼ ਇਹਨਾਂ ਮਿਜ਼ਾਈਲਾਂ ਨੂੰ ਖਤਰਨਾਕ ਬਣਾਉਂਦੀ ਹੈ। ਹਾਈਪਰਸੋਨਿਕ ਮਿਜ਼ਾਈਲ ਦੀ ਇੱਕ ਹੋਰ ਵਿਸ਼ੇਸ਼ਤਾ ਹੁੰਦੀ ਹੈ ਕਿ ਇਹ ਘੱਟ ਉਚਾਈ 'ਤੇ ਵੀ ਉੱਡ ਸਕਦੀ ਹੈ, ਆਸਾਨੀ ਨਾਲ ਨਿਸ਼ਾਨੇ ਦਾ ਪਿੱਛਾ ਕਰ ਸਕਦੀ ਹੈ। ਜੇ ਨਿਸ਼ਾਨਾ ਲਗਾਤਾਰ ਚੱਲ ਰਿਹਾ ਹੋਵੇ ਤਾਂ ਵੀ ਉਸ ਨੂੰ ਆਸਾਨੀ ਨਾਲ ਨਸ਼ਟ ਕਰ ਸਕਦੀ ਹੈ। ਇਸ ਮਿਜ਼ਾਈਲ ਨੂੰ ਜ਼ਮੀਨ ਤੋਂ, ਜੰਗੀ ਜਹਾਜ਼ ਤੋਂ, ਪਣਡੁੱਬੀ ਤੋਂ, ਲੜਾਕੂ ਜਹਾਜ਼ ਤੋਂ ਜਾਂ ਫਿਰ ਮੋਬਾਈਲ ਲਾਂਚਰ ਤੋਂ ਲਾਂਚ ਕੀਤਾ ਜਾ ਸਕਦਾ ਹੈ। ਇਸ ਦਾ ਇਹ ਫਾਇਦਾ ਹੈ, ਚੀਨ ਅਤੇ ਪਾਕਿਸਤਾਨ ਦੇ ਟਿਕਾਣਿਆਂ ਨੂੰ ਨਸ਼ਟ ਕੀਤਾ ਜਾ ਸਕਦਾ ਹੈ ਅਤੇ ਸੈਕਿੰਡਾਂ ਦੇ ਵਿੱਚ ਨਸ਼ਟ ਕੀਤਾ ਜਾ ਸਕਦਾ। ਅਤੇ ਦੋਸਤੋ, ਇਹ ਜਿਹੜੀ ਖਬਰ ਆਈ ਹੈ ਇਹਦੇ ਕਰਕੇ ਚੀਨ ਅਤੇ ਪਾਕਿਸਤਾਨ ਦੋਵਾਂ ਦੇ ਹੀ ਹਲਕ ਸੁੱਕੇ ਪਏ ਨੇ। ਇਹ ਸ਼ਾਨਦਾਰ ਖਬਰ ਜਿੰਨੇ ਸਾਡਾ ਸਿਰ ਮਾਣ ਨਾਲ ਉੱਚਾ ਕਰ ਦਿੱਤਾ ਹੈ। ਮੈਂ ਜਤਿੰਦਰ ਬੇਦੀ, ਆਲ ਟੂ ਨਿਊਜ਼ ਤੋਂ ਫਿਰ ਅਗਲੀ ਖਬਰ ਦੇ ਵਿੱਚ ਮਿਲਾਂਗੇ। ਜੈ ਹਿੰਦ।